ਇਸ ਲਈ ਚਾਹੀਦਾ ਇੱਕ ਪਿੱਤਲ ਦਾ ਬੁਸ਼, ਪਾਰਟਸ 4 ਬੈਰਿੰਗ, ਕ੍ਰੈਂਕ ਤਿਆਰ ਕੀਤੀ ਹੋਈ ਆਪ, ਸਟੀਮ ਇੰਜਨ ਤੇ ਲੋਹੇ ਦੀ ਸ਼ਾਫਟ ਤੇ ਵਾਲ ਗਾਈਡ ਬਣਾ ਕੇ ਹਾਰਲਾ ਡੈਟ। ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤਾਈਂ ਵੇਖਦੇ ਰਹੋ। ਅੱਜ ਤੁਹਾਨੂੰ ਦਿਖਾਵਾਂਗੇ ਸਟੀਮ ਇੰਜਨ ਤਿਆਰ ਕਰਕੇ। ਤੇ ਵੀਡੀਓ ਦੇਖ ਕੇ ਇਹਦੇ ਲਈ ਵੇਖੋ ਕਿ ਪਿੱਤਲ ਦਾ ਕਿਵੇਂ ਬੁਸ਼ ਚੱਲਦਾ ਸਟੀਮ ਇੰਜਨ ਲਵਾਂਗੇ ਤੇ ਤੁਹਾਨੂੰ ਚਲਾ ਕੇ ਦਿਖਾਵਾਂਗੇ। ਬਾਅਦ ਜਮਾਂ ਐਂਡ ਤਾਈਂ ਦੇਖੋ ਵੀਡੀਓ ਤੇ ਚੈਨਲ ਮੌੜ ਰਿਪੇਅਰ ਵਰਕਸ਼ਾਪ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਵੀਡੀਓ ਨੂੰ ਐਂਡ ਤਾਈਂ ਦੇਖੋ ਵੀ ਕਿਵੇਂ ਤਿਆਰ ਕੀਤਾ ਜਾਂਦਾ ਹੈ। ਸਾਰਾ ਇਹ ਜੁਗਾੜ ਦੇਸੀ ਜਮਾਂ ਆਪ ਤਿਆਰ ਕੀਤਾ ਹੋਇਆ, ਇੱਕ ਇੱਕ ਪਾਰਟ ਇਹਦਾ। ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
ਹਾਂਜੀ ਫਰੈਂਡਸ, ਵੀਡੀਓ ਦੇਖ ਕੇ ਕਿੱਦਾਂ ਲੱਗਿਆ ਕਮੈਂਟ ਵਿੱਚ ਲਿਖ ਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਓ। ਨੋਟੀਫਿਕੇਸ਼ਨ ਤੁਹਾਡੇ ਕੋਲ ਆਇਆ ਕਰੂਗਾ। ਵੀਡੀਓ ਨੂੰ ਦੇਖਦੇ ਰਹੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।